बहुत लोगों ने इस तरीके से पंजाब के कितने शांति भंग की गल चल रही है जो अमृतसर वाला इंसीडेंट हुआ। शांति देखो वो भंग करन जिहड़े सिखां नूं जानों मार दिया ना सब कुछ धमकियां दे रहे असीं नहीं दित्ती कानून अपना काम करी जाए जबरदस्ती एफ आई आर च ना पाउणा। मैं अगे भी मीडिया नूं कहा सी इदां करो जिहड़ी एफ आई आर की कापी छपदी है ना जिहड़े छापेखाने च उन्हां नूं अमृतपाल पक्का लिख देना उत्ते हर एफ आई आर च मेरा नाम पाउणा। ਕੀ ਲੱਗਦਾ ਜਿਹੜਾ ਹੁਣ ਸੰਦੀਪ ਸਿੰਘ ਵਾਲਾ ਇਵੈਂਟ ਹੋਇਆ ਉਹਨਾਂ ਨੂੰ ਨਾਮ ਜਿਹੜਾ ਹੈਗਾ ਇਸ ਵਕਤ ਸਾਹਮਣੇ ਆ ਰਿਹਾ ਉਸ ਤੋਂ ਬਾਅਦ ਕਾਫੀ ਤਰੀਕੇ ਦੇ ਗੱਲਾਂ ਚੱਲ ਰਹੀਆਂ ਨੇ ਕਿ ਉਹਨਾਂ ਨਾਲ ਸੰਬੰਧਿਤ ਉਹਨਾਂ ਨਾਲ ਸੰਬੰਧਿਤ ਕੋਈ ਕਿਸੇ ਨਾਲ ਵੀ ਸੰਬੰਧਿਤ ਹੋ ਸਕਦਾ ਹੈ ਪਰ ਇਹਦਾ ਅਰਥ ਇਹ ਨਹੀਂ ਕਿ ਅਸੀਂ ਕੁਝ ਕਹਿ ਕੇ ਕਰਾ ਰਹੇ ਹਾਂ ਕਿਸੇ ਨੂੰ ਹੈ। ਸੋ ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਮੌਕੇ ਦੇ ਉੱਤੇ ਪੁਲਿਸ ਇੱਕ ਉਹ ਅਦਾਰਾ ਹੈ ਉਹ ਇਨਵੈਸਟੀਗੇਟ ਕਰਦਾ ਹੈ ਕਿਸੇ ਦੇ ਦਬਾਅ 'ਚ ਆ ਕੇ ਬਹੁ ਗਿਣਤੀ ਦੇ ਇਹ ਸਿੱਖਾਂ ਦਾ ਸ਼ਿਕਾਰ ਖੇਡਣਾ ਵੀ ਅਸੀਂ ਆਪਾਂ ਇਹਨਾਂ 'ਚ ਨਾ ਪਾਵਾਂਗੇ ਚੰਗੀ ਗੱਲ। ਅਮ੍ਰਿਤਪਾਲ ਜੀ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਨਜ਼ਰਬੰਦ ਰਾਤ ਨੂੰ ਕੀਤਾ ਗਿਆ ਸੀ ਹੁਣ ਦੁਬਾਰਾ ਪੁਲਿਸ ਇਹੀ ਕੋਈ ਹਰਕਤ ਕਰ ਸਕਦੀ ਹੈ? ਨਹੀਂ ਦੇਖੋ ਉਹਨਾਂ ਦੇ ਹੱਥ ਪਾਸੇ ਪੁਲਿਸ ਨੂੰ ਅਸੀਂ ਕੀ ਜਾਣ ਸਕਦੇ ਹਾਂ ਉਹਨਾਂ ਦਾ ਕੀ ਕੰਮ ਹੈ ਨਾ ਆਪ ਕਰਨਾ ਹੈ। ਅਗਲੀ ਰਣਨੀਤੀ ਕੀ ਰਹੇਗੀ ਤੁਹਾਡੀ? ਅਸੀਂ ਹਰ ਸਮਾਗਮ 'ਚ ਅਸੀਂ ਤੁਰਾਂਗੇ ਪੁਲਿਸ ਨੇ ਰੋਕਣਾ ਦੇਵੇਗੀ।